ਹੜ੍ਹਾਂ ਕਾਰਨ ਐਤਕੀ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਤੇ ਵਿੱਤ ਮਾਰ ਚੱਲਣੀ ਪਈ ਹੈ। ਸਨੌਰ ਹਲਕੇ ਦੇ ਪਿੰਡ ਝੂੜ 'ਚ ਹੜ੍ਹਾਂ ਮਗਰੋਂ ਦੁਬਾਰਾ ਲਾਈ ਝੋਨੇ ਦਾ 1 ਏਕੜ ਹੁਣ ਝੰਡਾ ਰੋਗ ਦੀ ਲਪੇਟ 'ਚ ਆ ਗਿਆ, ਜਿਸ ਕਰਕੇ ਕਿਸਾਨਾਂ ਨੂੰ ਮਜਬੂਰਨ ਇਹ ਝੋਨਾ ਵਾਹਣਾ ਪਿਆ। ਇਹ ਰਕਬਾ ਕਿਸਾਨ ਵੱਲੋਂ 51,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਲਿਆ ਗਿਆ ਹੈ। ਕਿਸਾਨ ਵੱਲੋਂ ਸਭ ਤੋਂ ਪਹਿਲਾਂ 23 ਜੂਨ ਨੂੰ ਝੋਨਾ ਲਾਇਆ ਗਿਆ ਸੀ। ਲਗਭਗ 15 ਕੁ ਦਿਨਾਂ ਮਗਰੋਂ ਹੜ੍ਹਾਂ ਦੀ ਮਾਰ ਕਾਰਨ ਇਹ ਝੋਨਾ ਡੁੱਬ ਗਿਆ ਤੇ ਦੁਬਾਰਾ ਝੋਨਾ ਲਾਇਆ ਗਿਆ, ਜਿਸ ਨੂੰ ਲਗਭਗ 5500 ਰੁਪਏ ਪ੍ਰਤੀ ਏਕੜ ਖਰਚ ਆਇਆ। ਪਰ ਦੂਜੀ ਵਾਰੀ ਲਾਈ ਝੋਨੇ ਦੀ ਫਸਲ ਨੂੰ ਝੰਡਾ ਰੋਗ ਲੱਗਣ ਕਾਰਨ ਇਹ ਮੁੜ ਵਾਹੁਣਾ ਪਿਆ, ਜਿਸ ਮਗਰੋਂ ਹੁਣ ਉਹ ਤੀਸਰੀ ਵਾਰ ਖੇਤਾਂ 'ਚ ਝੋਨੇ ਲਾਉਣ ਦੀ ਤਿਆਰੀ ਕਰ ਰਹੇ ਹਨ।